ਮਾਂ ਪੁੱਤ ਨੇ ਨਾ ਸਵੇਰ ਦਾ ਤੰਗ ਕੀਤਾ ਪਿਆ ਆ ਮੈਨੂੰ, ਪਟਾਕੇ ਲੈ ਦੇ ਪਟਾਕੇ ਲੈ ਦੇ, ਇੱਡਾ ਇਸ ਬਹਿਣ ਦੇ ਵੀਰ ਨੇ ਪਟਾਕੇ ਚਲਾ ਕੇ ਜੰਗ ਜਿੱਤਣੀ ਹੈ। ਯਾਰ ਪਟਾਕੇ ਹੋ ਗਏ ਸਾਰਾ ਕੁਛ ਦਿਨ ਤਿਉਹਾਰ ਦਾ, ਮੈਂ ਬੜਾ ਗਰੇਜ਼ ਕੀਤਾ। ਮੈਂ ਕਹਿੰਦਾ ਮੈਂ ਕੀ ਕਹਿਣਾ ਆ, ਰਾਤ ਦੇ ਨੀ ਹਟਣ ਦੇ ਯਾਰ ਤੁਸੀਂ ਦੋਏ ਜਾਣੇ। ਨਹੀਂ ਹੁਣ ਮੈਂ ਬੋਲਣਾ ਸ਼ੁਰੂ ਕਰਤਾ ਤੇ ਉੱਠ ਕੇ ਅੰਦਰ ਜਾ ਕੇ ਤੁਸੀਂ ਘੜੂੰ ਕਰਨ ਲੱਗ ਪਏ ਆ। ਮੇਰੀ ਗੱਲ ਸੁਣ ਲਓ ਦੋਏ ਜਾਣੇ, ਤੇਰੀ ਮਾਂ ਨੂੰ ਨਾ ਚੰਗੀ ਤਰ੍ਹਾਂ ਪਤਾ ਆ, ਜਦੋਂ ਸਾਡਾ ਟਾਈਮ ਸੀ ਨਾ ਪੁੱਤ ਦੀਵਾਲੀ ਵਾਲੇ ਦਿਨ ਸਾਰਾ ਦਿਨ ਕੰਮ ਕਰਵਾਉਂਦੇ ਹੁੰਦੇ ਸੀ ਤੇ ਸ਼ਾਮ ਨੂੰ ਇੱਕ ਨਾ ਘਿਓ ਦਾ ਦੀਵਾ ਬਾਲਦੇ ਹੁੰਦੇ ਸੀ ਤੇ ਦੀਵਾਲੀ ਖਤਮ ਹੋ ਜਾਂਦੀ ਸੀ। ਇਹ ਪਟਾਕੇ ਨਹੀਂ ਸੀ ਦੇਖੇ ਅਸੀਂ। ਤੁਸੀਂ ਨਾ ਮੈਡਮ ਜੀ ਮੇਰੀ ਇੱਕ ਗੱਲ ਸੁਣ ਲਓ, ਜਿੱਦਣ ਆਪਣੀ ਔਲਾਦ ਦਾ ਬੇੜਾ ਕਰਕੇ ਹੋਣਾ ਨਾ ਤੁਹਾਡੇ ਕਰਕੇ ਹੋਣਾ, ਇਹ ਗੱਲ ਮੇਰੇ ਕੋਲ ਲਿਖ ਕੇ ਲੈ ਲਓ ਅੱਜ ਹੀ, ਤੇ ਜਿੱਦਣ ਇਹ ਵਿਗੜ ਗਈ ਤੇ ਮੈਂ ਇਹਨੂੰ ਛਡਾਉਣ ਨਹੀਂ ਜਾਣਾ। ਇਹ ਵੀ ਗੱਲ ਨੋਟ ਕਰ, ਤੁਸੀਂ ਨਾ ਉਹ ਕਰਦਾ ਆ ਤੁਸੀਂ ਪਰਦੇ ਪਾਉਂਦੇ ਆ, ਉਹ ਕਰਦਾ ਆ ਤੁਸੀਂ ਪਰਦੇ ਪਾਉਂਦੇ ਆ, ਮੈਂ ਜਮਾਂ ਨਹੀਂ ਬਰਦਾਸ਼ਤ ਕਰਦਾ। ਇਹਨੂੰ ਬਾਹਰੋਂ ਛਿੱਤਰ ਪੈਣਗੇ, ਕੋਈ ਲਾਮਾ ਲੈ ਕੇ ਆਇਆ ਨਾ ਇਹ, ਮੈਂ ਕਹਿੰਦਾ ਇਹਦੇ ਉੱਤੇ ਹੋਰ ਜੁੱਤੀਆਂ ਮਾਰੋ, ਮੈਂ ਨਹੀਂ ਛਡਾਉਣਾ, ਨਾ ਹੀ ਮੈਂ ਤੋਂ ਮਾਫੀਆਂ ਮੰਗ ਹੁੰਦੀ ਆ। ਓ ਯਾ ਹੁਣ ਰਾਤ ਨੂੰ ਨਹੀਂ ਮੈਂ ਜਾਣਾ ਜੂਣਾ, ਮੇਰੇ ਵੀ ਕਈ ਪ੍ਰੋਗਰਾਮ ਆ, ਹੁਣ ਕੱਪੜੇ ਪਾਉਣ ਲੱਗ ਪਿਆ ਇਹ। ਮੈਂ ਚਾਹੁੰਦਾ, ਮੈਂ ਕਹਿੰਦਾ ਮੈਂ ਕੀ ਬੋਲਣਾ ਆ, ਪਰ ਨਾ ਇਹ ਹਰਦੇ ਨਹੀਂ ਗਏ, ਪਰੇ ਦਿਨਾਂ ਦੇ ਦਿਨ ਆ, ਤੁਸੀਂ ਮੇਰੇ ਮੂੰਹ ਚੋਂ ਗਾਲਾਂ ਸੁਣੀਆਂ ਸੀ ਦੋਵਾਂ ਜਾਣਿਆਂ ਨੇ। ਆਜਾ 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 ਦਵਾ ਦਵਾ ਆਜਾ, ਤੁਹਾਡਾ ਭਲਾ ਹੋ ਜੇ। ਇਹ ਬੰਬ ਤੈਨੂੰ ਪਸੰਦ ਆਇਆ? ਓਏ ਕੰਜਰਾ, ਮੈਂ ਆਰਮੀ ਦੇ ਵਿੱਚ ਹੁੰਦਾ ਸੀ, ਇਸ ਤੋਂ ਵੀ ਛੋਟੇ ਹੁੰਦੇ ਸੀ ਜਿਹੜੇ ਚਲਾਏ ਹੋ ਆ, ਉਦੋਂ ਘਰ ਵਿੱਚ ਆਹ ਚਲਾਉਣ ਨੂੰ ਫਿਰਦਾ, ਉਹ ਘਰ ਅਡਾ ਦੂਗਾ। ਪੁੱਤਰ ਮੇਰੀ ਗੱਲ ਸੁਣ, ਸਿਆਣੇ ਬਣੀਦਾ ਹੁੰਦਾ ਆ, ਆਤਿਸ਼ਬਾਜ਼ੀ ਲਓ, ਛੋਟਾ ਪਟਾਕਾ ਲਓ, ਇਹ ਸ਼ਗਨ ਕਰਨਾ ਹੁੰਦਾ ਆ, ਠੀਕ ਆ ਨਾ। ਪੈਸਿਆਂ ਦਾ ਅਜਾੜਾ ਹੀ ਆ, ਜਿੰਨੇ ਮਰਜ਼ੀ ਖਰਚ ਲਾ, ਜਿੰਨੇ ਮਰਜ਼ੀ ਖਰੀਦ ਲਾ, ਮੈਂ ਤੂੰ ਲੈ ਲਾ, ਮਨ ਆਈਆਂ ਤੇਰੇ ਜੋ ਮਨ ਚਾਹੁੰਦਾ ਕਰ ਲਾ, ਮੈਂ ਤੈਨੂੰ ਮਨਾ ਨਹੀਂ ਕਰੂੰਗਾ, ਪਰ ਇਹ ਮੇਰੀ ਗੱਲ ਯਾਦ ਕਰ ਲਾ ਵੀ ਤੂੰ ਨਾ ਗਲਤ ਰਾਹ ਤੇ ਤੁਰ ਪਿਆ, ਤੇਰੇ ਛਿੱਤਰ ਪੈਣ ਵਾਲੇ ਆ, ਗੱਲ ਹੋਰ ਕੋਈ ਨਹੀਂ। ਆ ਦੇਖਦਾ ਇਹਦਾ ਬੰਦਾ ਇਹਦਾ ਚਲਾਵੇ ਤਾਂ ਤੇਰੀ ਮੰਮੀ ਵੀ ਚਲਾ ਲੂਗੀ, ਘੜੀ ਸ਼ੌਂਕ ਪੂਰਾ ਹੋ ਜਾਂਦਾ, ਮੈਂ ਵੀ ਚਲਾ ਲੂੰਗਾ। ਤੂੰ ਤਾਂ ਯਾਰ ਪੂਰਾ ਮੱਲਾ ਡਾਉਣ ਵਾਲੀਆਂ ਗੱਲਾਂ ਕਰਦਾ। ਮੈਂ ਕਿਹਾ ਚੱਕਰੀਆਂ ਹੈ ਨੀਗੀਆਂ, ਚੱਕਰੀਆਂ ਛੋਟੀਆਂ, ਚੱਕਰੀਆਂ ਕੋਕ ਵਾਲੀਆਂ। ਮੈਂ ਕਿਹਾ ਭਾਜੀ ਅਨਾਰ ਦਾ ਕੀ ਰੇਟ ਸੀਗਾ? 450 ਰੁਪਈਆ। ਜੇ ਪੁੱਤਰ ਇਸ ਹਿਸਾਬ ਨਾਲ ਪਟਾਕੇ ਖਰੀਦਣੇ ਆ ਨਾ, ਘਰ ਹੀ ਵਿਕੇਗਾ, ਉਸ ਤੋਂ ਇਲਾਵਾ ਤਾਂ ਕੁਛ ਹੋਣਾ ਨੀ ਹੁਣ। ਓਏ ਹੋਏ ਹੋਏ, ਤੇਰਾ ਬੇੜਾ ਬਹਿ ਜਾਵੇ, ਆਰਾਮ ਜ਼ਿਆਦੇ ਆ, ਤੂੰ ਘਰੇ ਪਟਾਕੇ ਚਲਾਉਣੇ ਆ ਕਿ ਸ਼ਹਿਰ ਉਡਾਉਣਾ ਆ? ਤੂੰ ਕੱਟਣੀ ਭੈਣ ਦੀ। ਮੈਂ ਕਿਹਾ ਇੱਕ ਡੱਬਾ ਫੁੱਲ ਝੜੀਆਂ ਦਾ ਪਾਲਵੀ ਵਿੱਚ ਹੈ, ਉਹ ਸਾਹਮਣੇ ਪਈਆਂ ਦਿਸਦੀਆਂ ਪੁੱਤਰ ਮੈਨੂੰ, ਮੇਰੇ ਨਾਲ ਚਾਹੀ ਨਾ ਕਰ। ਭਾਜੀ ਕਿੰਨੇ ਪੈਸੇ ਬਣੇ? 2500 ਬਣ ਗਿਆ। 2500 ਰੁਪਏ ਦੇ ਤੂੰ ਪਟਾਕੇ ਖਰੀਦ ਲੈ। ਭਾਜੀ ਇੱਦਾਂ ਕਰੋ, 1500 ਦੇ ਕੱਢ ਦੋ, 1000 ਦੇ ਪਟਾਕੇ ਪਾ ਦੋ, ਦੇਖ ਲਾ ਤੂੰ ਮੇਰੇ ਪੈਸੇ ਵੀ ਖਰਚਾ ਤੇ ਮੂੰਹ ਤੇਰਾ ਹਜੇ ਵੀ ਡਿੰਗਾ ਹੀ ਆ। ਆਰਾਮ ਜ਼ਿਆਦਿਆ, ਇਹ ਦਿਨ ਦੇਖਣ ਲਈ ਤੈਨੂੰ ਵੱਡਾ ਕੀਤਾ ਸੀ ਮੈਂ, ਬੰਦਾ ਸੋਚਦਾ ਵਰੇ ਦਿਨਾਂ ਦੇ ਦਿਨ ਆ, ਤੈਨੂੰ ਕਹਿਣਾ ਕੀ ਆ? ਮੈਨੂੰ ਲੱਗਦਾ ਤੇਰਾ ਜੇ ਛਿੱਤਰ ਪਰੇਡ ਵਿੱਚ ਹੋ ਹੀ ਜਾਣੀ ਆ। ਤੂੰ ਕਰਦੇ ਬੈਠ ਦੇ ਪੁੱਤਰ, ਜਦੋਂ ਮੈਂ ਆਰਮੀ 'ਚ ਹੁੰਦਾ ਸੀ ਨਾ, ਉਹ ਇੱਦਾਂ ਦੀਆਂ ਅਸਲੀ ਚਲਾ ਛੱਡੀਆਂ ਆ, ਪੂਰੀ ਤੂਤੀ ਬੋਲਦੀ ਸੀ ਮੇਰੀ, ਤੇ ਲੋਕੀ ਕੀ ਕਹਿਣਗੇ ਕਿ ਮੁੰਡਾ ਪਲਾਸਟਿਕ ਦੀਆਂ ਚਲਾਉਂਦਾ? ਆਰਾਮ ਜ਼ਿਆਦਾ ਨਾ ਹੋਵੇ ਤਾਂ ਰੱਖ ਕੇ ਉੱਥੇ, ਬੈਣ ਦਾ ਵੀਰ ਨਾ ਹੋਵੇ ਤਾਂ। ਇਹਦੀ ਨਾ ਮੋਰੇ 32 ਛੇਲਲੀ ਦੀ ਹੁੰਦੀ ਆ, ਮੁੜ ਕੇ ਕਈ ਵਾਰੀ ਹੱਥ 'ਚ ਚੱਲ ਜਾਂਦਾ ਹੁੰਦਾ, ਭੱਜਣ ਦਾ ਟਾਈਮ ਵੀ ਨਹੀਂ ਦਿੰਦਾ ਹੁੰਦਾ ਬੰਬ, ਠੀਕ ਆ? ਇਹਨੂੰ ਲਾ, ਨਿਕਲ ਜਾ ਉਦਾਂ, ਇਹ ਧਿਆਨ ਨਾਲ ਅੱਗ ਲਾਈ, 1000 ਰੁਪਏ ਨੂੰ ਤਾਂ ਪੁੱਤ ਅੱਗ ਲਵਾ ਹੀ ਦਿੱਤੀ ਆ ਤੂੰ, ਇਹ ਹੱਥ 'ਚ ਨਾ ਚੱਲ ਜੇ, ਮੇਰੀ ਇੰਨੀ ਗੱਲ ਨੋਟ ਕਰ ਲਾ, 1 ਘੰਟਾ ਚਲਾਉਣੇ ਆ, ਅੰਦਰ ਵੜ ਜਾਣਾ, ਮੁੜ ਕੇ ਕੋਈ ਗੱਲ ਤੂੰ ਫੜੂ ਨਹੀਂ ਮੈਂ ਸੁਣਨੀ। ਤੂੰ ਦੂਰ ਖਲੋ ਗਈ ਆ, ਨੇੜੇ ਆ ਜਾ, ਡਰਦੀ ਆ, ਆਰਾਮ ਜ਼ਿਆਦਾ ਨਾ ਹੋਵੇ ਤਾਂ। ਦੇਖ ਤਾਂ ਆ ਹੁੰਦੇ ਆ ਪਟਾਕੇ, ਸੋਹਣਾ ਲੱਗਦਾ ਨਾ, ਉਹਦੇ ਭਰਜਾਈ ਜੀ ਹੁਣੀ ਵੀ ਦੇਖਣਾ। ਭਰਜਾਈ ਸਤਿ ਸ਼੍ਰੀ ਅਕਾਲ ਜੀ। ਇਹਨੂੰ ਕਹਿੰਦੇ ਆ ਪੁੱਤ ਪਟਾਕੇ? ਬੰਬਾਂ ਨੂੰ ਪਟਾਕੇ ਨਹੀਂ ਕਹਿੰਦੇ? ਹੈ ਪੰਮੇ ਦੀ ਮੰਮੀ, ਮੈਂ ਕਿਹਾ ਆ ਹੁੰਦੇ ਪਟਾਕੇ, ਆ ਦੇਖ ਤੂੰ ਪੁੱਤ ਵੱਡੇ ਚੱਕੇ ਸੀ ਨਾ, ਮੈਂ ਆ ਚੱਕੇ ਸੀ ਤੈਨੂੰ ਦਿਖਾਉਣ ਲਈ, ਆ ਦੇਖ ਸਵਾਦ ਆ ਰਿਹਾ, ਆਉਂਦਾ ਕਿ ਨਹੀਂ ਆਉਂਦਾ? ਇਹ ਮੰਨਦੇ ਨੀਗੇ, ਸ਼ਹਿ ਆ ਮੈਂ ਵੀ ਪੂਰੀ, ਹੈ ਪੰਮੇ ਦੀ ਮੰਮੀ। ਮੈਂ ਕਿਹਾ ਜਦੋਂ ਆਪਣੀ ਵਿਆਹ ਤੋਂ ਬਾਅਦ ਪਹਿਲੀ ਦੀਵਾਲੀ ਸੀ, ਉਦੋਂ ਵੀ ਮੈਂ ਪਟਾਕੇ ਲੈ ਕੇ ਆਇਆ ਸੀਗਾ ਨਾ, ਉਦੋਂ ਵੀ ਤੂੰ ਇੱਦਾਂ ਹੀ ਡਰਦੀ ਸੀ। ਉਹ ਕਿਤੇ ਨੀ ਕੁਛ ਹੋ ਚੱਲਿਆ, ਆ ਜਾ ਬਾਹਰ ਨੂੰ, ਆ ਜਾ ਪੜ ਕੇ ਦੇ, ਕੁਛ ਨੀ ਹੁੰਦਾ। ਉਹ ਕਿੱਦਾਂ ਡਰਦੀ ਆ ਪੰਮੇ? ਪਟਾਕੇ ਵੀ ਦਵਾਏ ਕਿ ਨਹੀਂ ਦਵਾਏ? ਹਜ਼ਾਰ ਦੇ ਦਵਾਏ ਨਾ, ਕਹਿਣੇ ਲੱਗਿਆ ਘਰ, ਅਗਲੀ ਵਾਰ ਮੈਂ 1500 ਦੇ ਦਵਾਉਂਗਾ। ਸਿਆਣੇ ਬਣੀ ਨਾ ਹੁੰਦਾ, ਸਿਆਣੇ ਵਾਲੇ ਕੰਮ ਨੀ ਕਰੀਦੇ ਹੁੰਦੇ, ਕੱਪੜੇ ਲੈ ਲੈਂਦਾ, ਕੋਈ ਹੋਰ ਚੀਜ਼ਾਂ ਲੈ ਲੈਂਦਾ। ਯਾਰ ਤੈਨੂੰ ਕਦੀ ਮਨਾ ਕੀਤਾ ਕਿਸੇ ਗੱਲ ਤੋਂ? ਮੈਂ ਪਿਓ ਹੀ ਆ ਮੈਂ, ਤੂੰ ਦੇ ਮਾਂ ਦੇ ਕੋਲ ਮੇਰੀਆਂ ਕਿੰਨੀਆਂ ਛੱਤਾਂ ਲਾਈਆਂ, ਪਾਪ ਗੁੱਸਾ ਕਰਦੇ ਆ। ਹੈ ਨਾ ਮੇਰਾ ਸ਼ੇ, ਆ ਬਸ ਪੂਰੇ ਇਸੇ ਬੈਠ ਬੈਠ ਨਾ, ਪਿੰਨੀਆਂ ਘੁੱਟ ਬਣੀਆਂ ਪਿੰਨੀਆਂ ਨੂੰ, ਫਿਰ ਆਪਾਂ ਜਿਹੜੇ ਬੱਚੇ ਆ ਉਹ ਵੀ ਚਲਾਉਣੇ ਆ ਫਿਰ।